नशे के विरुद्ध चलाई गई मुहिम के तहत फाजिलका पुलिस को वड्डी सफलता। चार नशा तस्करा समेत दो कारा ते नाल 23 हैरोइन के पैकेट काबू। जिस संबंधी जानकारी देते हुए फाजिलका पुजे विशेष तौर पर DIG रणजीत सिंह, जिला पुलिस मुखी मैडम अवनीत कौर, SPH श्री मोहन लाल, CA स्टाफ ते पुलिस ने जानकारी देते की कुछ किया। इस सब कुछ जानने लिए साढ़े नाल बने रहो और साड़ी पूरी कवरेज वेखो। जिला पुलिस फाजिलका अवनीत कौर सिद्धू SSP साहब की जेल निगरानी, अमरिंदर सिंह CIA इंस्पैक्टर, होर जिहड़े जिला पुलिस के ऑफिसर साहबान आ उन्होंने कल एक मिली इनफॉर्मेशन दौरान भी जी लालोवाली पुल फाजिलका तो फिरोजपुर रोड के उत्ते पुल नहर के अगे कोई दो गड्डियां खड़िया जिहड़े शक्की बंदे ने वो शक्की बंदे भी किसी ना किसी कोई वारदात या किसी कोई गलत कार्रवाई करने अंजाम दे विच उत्थे शायद शक च खड़े ने, जिस दे आधार ते CIA इंस्पैक्टर जिहड़े अमरिंदर सिंह आ उन्हां दी टीम ने अपने बंदे नूं लिजा के वह दोनों जिहड़ियां गड्डियां उन्हां च तीन जिहड़े नौजवान शक्की हैगे सीगे एक बाहर खड़ा सी उन्हां नूं रोक के ते उन्हां नूं घेर के जो पुछगिछ की एक गड्डी सी उहदी तलाशी लई उहदे विचों कुछ नहीं मिलिया। जिहड़ी दूसरी गड्डी उहदे नाल हैगी सी जो उस गड्डी दी उन्होंने तलाशी की तो वह बंदे उन्होंने अलेंटा गड्डी हैगी सी उहदे विचों सत्त अगली सीट कंडक्टर सीट के खब्बे पासे जिहड़ा गत्ता लग्या हुआ सी उस गत्ते दे थले सत्त पैकेट अगे अठ पैकेट पिछले पासे ताकी दे ते अठ पैकेट ड्राइवर दी सीट दे पिछले पासे वाले 8016 23 पैकेट जिन्हां दा करीब वजन आ जिहड़ा 24 किलो कुछ 295 ग्राम बनिया सीगा वह जिहड़ी उस समेत उन्होंने चैक करते पाया गया कि यह हीरोइन सी। यह हीरोइन जिहड़ी आ राजस्थान बॉर्डर तो लाइकली चांस जा इन्वेस्टिगेशन आना भी उतों ड्रोन एक्टिविटी राही गंगानगर तो परों 100-125 किलोमीटर तो उतों इन्होंने लिया सी आधार से जो चारे नौजवान काबू किए ने उन्होंने मनप्रीत सिंह राजेका ते दयाल विंदर सिंह राजेका ये जिला तरन तारण दे दोनों इस तरह दो होर जिहड़े इलेंट्रा गड्डी होर जिहड़े जवान हैगे सीगे वह जसपाल गोपी ते सुखदेव सीगे झवाल कलां जिला तरन तारण दे सी इन्हां दी मजीद पुछगिछ तो उत्थों ही इन्हां दे नेड़े एक होर बैग मिलिया उस बैग दे विच्चों अनदर जिहड़े 12 पैकेट सॉफ जिहड़े मुड़ के पता चैक करते हीरोइन पाई गई वह 12 पैकेट यह चक के उस कार दे विच इसे तरीके नाल लुकाउण दी ताक दे विच सीगे वह फिटिंग कर रहे सी कारां दे विच उन्होंने अगे लैके जाणी सी। इस तरह कुल मिला के 35 पैकेट जिन्हां दा टोटल वजन 36 किलो 915 ग्राम जिहड़ा भार बनिया ये जिहड़ी हीरोइन इन्हां चारा नौजवानों तो बरामद हुई आ। ये चारे नौजवान मौके ते अरैसट कर ले आ प्लस इन्हां तो दोनों जिहड़ियां गड्डियां एक होंडा सिविक हैगी सी सिल्वर रंग की एक हंडाई एलेंट्रा दे विचों रिकवरी हुई आ। दूसरी गड्डी ये नौजवान आ ये नाकियां नुकियां की जिहड़ी इनफॉर्मेशन क्योंकि ऑलरेडी पुलिस बहुत अलर्ट सी उस नाकियां दी इनफॉर्मेशन दे लई एक तरह की एडवांस पार्टी उन्हां नूं गाइड करन दे लई वह गड्डी सी। इस तरह टोटल जिहड़ी आ 36 किलो 915 ग्राम ते 35 पैकेट आ जिहड़े ये हीरोइन रिकवर कीते। सर ये है कौन बंदे जिहड़े तुसीं फड़े आ ते की काम करदे आ करदे की आ? ਇਹ ਬੰਦੇ ਝਵਾਲਦੇ ਨੇ ਦੋ ਜਿਹੜੇ ਝਵਾਲਦੇ ਨੇ ਇੱਕ ਤੇ ਤਾਂ ਮੀਟ ਦੀ ਦੁਕਾਨ ਆ ਇੱਕ ਉੱਥੋਂ ਦੇ ਸਰਪੰਚ ਦਾ ਮੁੰਡਾ ਹੈਗਾ ਇੱਕ ਤੇ ਕਮਰਸ਼ੀਅਲ ਕੁਆਂਟੀਟੀ ਦਾ ਮੁਕੱਦਮਾ ਹੈਗਾ ਦੂਸਰੇ ਤੇ ਹੀਰੋਇਨ ਦਾ ਛੋਟਾ ਨਾਨ ਕਮਰਸ਼ੀਅਲ ਦਾ ਮੁਕੱਦਮਾ ਹੈਗਾ ਜਿਹੜੇ ਰਾਜੋਕੇ ਵਾਲੇ ਦੋਨੇ ਨੇ ਇਹ ਦੋਨੇ ਉੱਥੇ ਰਾਜੋਕੇ ਦੇ ਨੇ ਇਹ ਬੇਸਿਕਲੀ ਗਾਂ ਕੋਈ ਹੋਰ ਬੰਦਾ ਜਿਹੜਾ ਸਾਨੂੰ ਨੋਮੀਨੇਟ ਹੋਇਆ ਉਹਦਾ ਨਾਂ ਅਸੀਂ ਹਾਲੇ ਇਨਵੈਸਟੀਗੇਸ਼ਨ ਕਰਕੇ ਡਿਸਕਲੋਜ਼ ਨਹੀਂ ਕਰਨਾ ਜਿਹਦੇ ਆਧਾਰ ਤੇ ਇਹ ਕੰਮ ਕਰਦੇ ਸੀ ਤੇ ਉਹਦੇ ਲਈ ਕੰਮ ਕਰਦੇ ਸੀ ਉਹ ਤੋਂ ਗੱਡੀਆਂ ਲੈ ਕੇ ਆ ਕੇ ਇੱਥੋਂ ਲੈ ਕੇ ਗਏ ਸੀ ਤੇ ਇਹਦੀ ਜਿਹੜੀ ਆ ਬੈਕਵਰਡ ਲਿੰਕੇਜ ਤੇ ਫਾਰਵਰਡ ਲਿੰਕੇਜ ਸਾਨੂੰ ਹੋਰ ਅਰੈਸਟਸ ਹੋਣ ਦੀ ਸੰਭਾਵਨਾ ਉਹ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ। ਇਹ ਪਾਕਿਸਤਾਨ ਤੋਂ ਆਈ ਹੈ? ਪਾਕਿਸਤਾਨ ਤੋਂ ਲਿੰਕਸ ਹੈ ਇਹਨਾਂ ਦਾ? ਇਹ ਜਿਹੜਾ ਇਹਨਾਂ ਦਾ ਮੇਨ ਬੰਦਾ ਜਿਨ੍ਹਾਂ ਨੇ ਇਹਨੂੰ ਭੇਜਿਆ ਜਿਹਦੇ ਬਾਰੇ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਉਹ ਡੈਫੀਨਿਟਲੀ ਇਹ ਪਾਰ ਤੋਂ ਹੀ ਆਈ ਆ ਪਾਰ ਤੋਂ ਆ ਕੇ ਉਹ ਜਿਹੜੀ ਇਨਵੈਸਟੀਗੇਸ਼ਨ ਆ ਰਾਜਸਥਾਨ ਪੁਲਿਸ ਦੇ ਨਾਲ ਕੋਆਰਡੀਨੇਸ਼ਨ 'ਚ ਅਸੀਂ ਉਹਨਾਂ ਦੇ ਨਾਲ ਵੀ ਇਨ ਟੱਚ ਹਾਂ ਉਹ ਵੀ ਆਪਣਾ ਕਰ ਰਹੇ ਨੇ। ਰਾਜਸਥਾਨ ਆਈ ਹੈ ਸਰ? ਹਾਂਜੀ ਰਾਜਸਥਾਨ ਤੋਂ ਪੰਜਾਬ ਆਈ ਸੀ। ਰਾਜਸਥਾਨ ਤੋਂ ਇਹ ਲੈ ਕੇ ਆਏ ਸੀ ਕਰੀਬ 100 ਕਿਲੋਮੀਟਰ ਅੱਗੇ ਗੰਗਾਨਗਰ ਤੋਂ ਉੱਥੋਂ ਕਿਤੋਂ ਇਹਨਾਂ ਨੇ ਇਹ ਲੈ ਕੇ ਆ ਕੇ ਤੇ ਇਹਨਾਂ ਨੇ ਵਾਪਸ ਇਹ ਅੰਮ੍ਰਿਤਸਰ ਤੇ ਡਰੋਨ ਨਾਲ ਡ੍ਰੌਪ ਹੋਈ ਸੀ ਸਰ? ਉਮੀਦ ਇਹੀ ਹੈ ਵੀ ਡਰੋਨ ਨਾਲ ਡ੍ਰੌਪ ਹੋਈ। ਕੋਈ ਸਰਹੱਦ ਤੇ ਹੋਈ ਹੈ ਜੀ ਕਿ ਅਲੱਗ ਅਲੱਗ ਜਗ੍ਹਾ ਤੇ ਪਹੁੰਚੀ? ਇੱਕੋ ਜਗ੍ਹਾ ਸਰ। ਇਹ ਰਾਜਸਥਾਨ ਤੋਂ ਪੰਜਾਬ ਆਉਂਦੇ ਸਮੇਂ ਪੰਜਾਬ ਪੁਲਿਸ ਦਾ ਬੈਰੀਅਰ ਵੀ ਲੱਗਿਆ ਹੈ ਉੱਥੇ ਕੋਈ ਚੈਕਿੰਗ ਨਹੀਂ ਕੀਤੀ ਗਈ ਸੀ?
ਉੱਥੇ ਇਹਨਾਂ ਨੇ ਜਿਹੜੀਆਂ ਉਹਦੇ ਵਿੱਚ ਜਿਹੜੀਆਂ ਤਾਕੀਆਂ ਦੇ ਵਿੱਚ ਫਿੱਟ ਕਰਕੇ ਲਿਆਂਦੀ ਆ ਕਿ ਨਾਰਮਲ ਹਾਲਾਤ ਦੇ ਵਿੱਚ ਉਹ ਇੰਨੇ ਸ਼ੱਕੀ ਨਹੀਂ ਹੁੰਦੇ ਅਤੇ ਉੱਥੋਂ ਚੈਕਿੰਗਾਂ ਕੀਤੀਆਂ ਹੋਣੀਆਂ ਪਰ ਨਾਰਮਲੀ ਜਿਹੜੀ ਉਸ ਚੈਕਿੰਗ ਦੌਰਾਨ ਆ ਜਿੰਨਾ ਚਿਰ ਕੋਈ ਸ਼ੱਕੀ ਨਾ ਮਿਲੇ ਤਾਂ ਕਿਸੇ ਵੀ ਵਿਅਕਤੀ ਨੂੰ ਰੋਕਣਾ ਜਿਹੜਾ ਇਹਨਾਂ ਦਾ ਸਰ ਤਾਲਮੇਲ ਕਿਵੇਂ ਹੋਇਆ ਸੀ ਇਹਨਾਂ ਦਾ ਜਿਹੜੇ ਫੜੇ ਗਏ ਆਪਸੀ ਇਹ ਪਿੱਛੇ ਕਿੰਨੇ ਸਾਲਾਂ ਤੋਂ ਕੰਮ ਕਰ ਰਹੇ ਅਤੇ ਤਾਲਮੇਲ ਕਿਵੇਂ ਹੋਇਆ ਸੀ ਇਹਨਾਂ ਦਾ ਜਿਹੜਾ ਮੇਨ ਬੰਦਾ ਗਾ ਉਹ ਤੇ 5-7 ਬੱਚੇ ਨੇ ਉਹ ਹੈਗਾ ਜੀ ਜੋਧਵੀਰ ਏਲੀਅਸ ਧੋਲੀ ਆ ਏਲੀਅਸ ਜੋਧਾ ਉਹ ਹਵੇਲੀਆਂ ਡਿਸਟ੍ਰਿਕਟ ਤਰਨ ਤਾਰਨ ਦਾ ਮੇਨ ਜਿਹੜਾ ਬੈਕ ਤੇ ਜੋ ਐਜ ਆਫ ਨਾਓ ਇਨਵੈਸਟੀਗੇਸ਼ਨ ਸਾਹਮਣੇ ਆ ਰਿਹਾ ਹੋ ਸਕਦਾ ਹੋਰ ਵੀ ਵੱਡੇ ਬੰਦੇ ਆ ਕੋਈ ਹੋਰ ਨਿਕਲਣ ਉਹਦੇ ਇਹ ਇਸ਼ਾਰਿਆਂ ਤੇ ਕੰਮ ਕਰ ਰਹੇ ਸੀ ਦੋ ਬੰਦੇ ਰੈਕੀ ਕਰ ਰਹੇ ਸੀ ਤੇ ਦੋ ਇੱਕ ਕਾਰ ਦੇ ਵਿੱਚ ਦੋ ਬੰਦਿਆਂ ਨੇ ਇਹਨਾਂ ਨੂੰ ਸਮਾਨ ਨੂੰ ਫਿੱਟ ਕਰਕੇ ਲੈ ਕੇ ਜਾ ਕੇ ਉਹਨੂੰ ਅੰਮ੍ਰਿਤਸਰ ਡਿਲੀਵਰ ਕਰ ਸਰ ਪਹਿਲਾਂ ਵੀ ਕੋਈ ਖੇਪ ਪਾਕਿਸਤਾਨ ਤੋਂ ਲੈ ਕੇ ਆਏ ਆ ਜਾਂ ਫਸਟ ਟਾਈਮ ਇਹ ਵੱਡੀ ਖੇਪ ਲੈ ਇਨਵੈਸਟੀਗੇਸ਼ਨ ਦਾ ਪਾਰਟ ਆ ਸਰ ਫਾਜ਼ਿਲਕਾ ਪੁਲਿਸ ਨੂੰ ਕਿਵੇਂ ਸੂਚਨਾ ਮਿਲੀ ਇਸ ਚੀਜ਼ ਫਾਜ਼ਿਲਕਾ ਪੁਲਿਸ ਨੂੰ ਬਹੁਤ ਜਿਵੇਂ ਗਾਂ ਵਿਸਾਖੀ ਦਾ ਦੇਣਾ ਸਿਕਿਉਰਿਟੀ ਅਰੇਂਜਮੈਂਟਸ ਨੇ ਸਾਰੇ ਫਾਜ਼ਿਲਕਾ ਪੁਲਿਸ ਵੈਸੇ ਅਲਰਟ ਆ ਪੁਲਿਸ ਅਲਰਟ ਆ ਉਹ ਜੋ ਵੀ ਇਨਫੋਰਮੇਸ਼ਨ ਮਿਲੀ ਆ ਉਹ ਜਿਹੜੀ ਉਹਦੇ ਦੇ ਉੱਤੇ ਜਿਹੜਾ ਉਹ ਡਿਸਕਲੋਜ਼ ਨਹੀਂ ਕੀਤਾ ਸਰ ਜੇ ਪ੍ਰੋਪਰਟੀ ਦੀ ਗੱਲ ਕੀਤੀ ਜਾਵੇ ਤਾਂ ਇਹਨਾਂ ਕੋਲ ਕਿੰਨੀ ਕੁ ਪ੍ਰੋਪਰਟੀ ਅਤੇ ਕੋਈ ਪ੍ਰੋਪਰਟੀ ਸੀਜ਼ ਵੀ ਕੀਤੀ ਜਾ ਰਹੀ ਹੈ ਉਹ ਇਨਵੈਸਟੀਗੇਸ਼ਨ ਕਰ ਰਹੇ ਹਾਂ ਜਿਹੜੀ ਵੀ ਇਹਨਾਂ ਦੀ ਪ੍ਰੋਪਰਟੀ ਕੋਈ ਇਸ ਨਜਾਇਜ਼ ਧੰਦੇ ਤੋਂ ਨਸ਼ਿਆਂ ਤੋਂ ਬਣਵਾਈ ਹੋਵੇਗੀ ਉਸ ਦੇ ਸਬੰਧ 'ਚ ਉਹਨਾਂ ਨੂੰ ਸੀਜ਼ ਵੀ ਕੀਤਾ ਜਾਵੇਗਾ ਜੋ ਵੀ ਅਗਲੀ ਕਾਨੂੰਨੀ ਕਾਰਵਾਈ ਉਹ ਕੀਤੀ ਜਾਵੇ ਇਹਦੀ ਅੰਤਰਰਾਸ਼ਟਰੀ ਬਾਜ਼ਾਰ ਦੇ ਵਿੱਚ ਕਿੰਨੀ ਕੀਮਤ ਹੈ ਜੀ ਇਹਦੀ ਕੀਮਤ ਅਸੀਂ ਨਹੀਂ ਕੋਟ ਕਰਦੇ ਇਹ ਅਸੀਂ ਕੀਮਤ ਨਹੀਂ ਦੇਖਦੇ ਅਸੀਂ ਕੁਆਂਟਿਟੀ ਦੇਖਦੇ ਹਾਂ ਅਤੇ ਅਸੀਂ ਬੰਦਿਆਂ ਦੇ ਜਿਹੜੇ ਇਨਵੈਸਟੀਗੇਸ਼ਨ ਕਰਦੇ ਹਾਂ ਐਵੇਂ ਉਸ ਤਰੀਕੇ ਨਾਲ ਅਸੀਂ ਇਹਨੂੰ ਵੱਧ ਚੜ੍ਹਾ ਕੇ ਐਵੇਂ ਉਸ ਤਰੀਕੇ ਨਾਲ ਵੀ ਆਰ ਨੋਟ ਇਨ ਦੈਟ ਕੋਈ ਵਿਰੋਧ ਵੀ ਹੈ ਕਿ ਸਰ ਇੱਕ ਵਸੇ ਇਸ ਬੰਦਿਆਂ ਨੇ ਤਾਂ ਕਿਸੇ ਨੂੰ ਇਹ ਜਿਉਂ-ਜਿਉਂ ਇਨਵੈਸਟੀਗੇਸ਼ਨ ਹੈ ਉਹਦੇ 'ਚ ਨਿਕਲੂਗਾ ਹਰ ਤਰ੍ਹਾਂ ਦੇ ਬੰਦੇ ਜਿੰਨੇ ਗੈਂਗ ਵੀ ਹੈ ਨਾਲ ਬਣਿਆ ਹੋਇਆ ਗੈਂਗ ਜਿਹੜਾ ਆਪ ਇਹ ਕੰਮ ਕਰਨ ਵਾਲੇ ਹੁੰਦੇ ਨੇ ਗੈਂਗ ਨਹੀਂ ਹੁੰਦੇ ਇਹ ਤਾਂ ਆਪਦੇ ਇੰਡੀਵਿਜੁਅਲ ਆਪਣੇ ਕੰਮ ਕਰਦੇ ਆ ਇਨਵੈਸਟੀਗੇਸ਼ਨ ਕਰ ਰਹੇ ਹਾਲ ਦੀ ਘੜੀ ਕੋਈ ਰਿਕਵਰੀ ਨਹੀਂ ਉਹ ਜਿਹੜੇ ਪੈਕਟਸ ਨੇ ਜਾਂ ਜਿਸ ਤਰ੍ਹਾਂ ਦੀ ਰਿਕਵਰੀ ਹੋਈ ਆ ਪੈਕਿੰਗ ਆ ਉਸ ਪੈਕਿੰਗ ਤੋਂ ਜਾ ਰਿਹਾ ਵੀ ਉਹ ਜਿਹੜੇ ਜਿਹੜਾ ਸਰਹੱਦ ਤੋਂ ਬਾਹਰ ਨੂੰ ਆਈ ਆ ਉਧਰ ਨੂੰ ਆਈ ਆ ਤੋਂ ਲੈ ਕੇ ਆ ਸਰ ਜਿਹੜੀ ਕਾਰਾਂ ਫੜੀਆਂ ਗਈਆਂ ਇਹ ਇਹਨਾਂ ਦੇ ਨਾਮ ਤੇ ਰਜਿਸਟਰਡ ਹੈ ਜਾਂ ਚੋਰੀ ਦੀ ਹੈ ਇੱਕ ਕਾਰ ਇਹਨਾਂ ਦੇ ਨਾਮ ਤੇ ਰਜਿਸਟਰਡ ਆ ਇਹਨੇ ਗਾਂ ਕਿਸੇ ਨੂੰ ਐਫੀਡੈਵਿਟ ਦੇ ਕੇ ਵੇਚੀ ਹੋਈ ਸੀ ਤੇ ਦੂਸਰੀ ਵੀ ਇਹਨਾਂ ਚੋਂ ਕਿਸੇ ਬੰਦੇ ਦੇ ਨਾਮ ਤੇ ਸਰ ਜਿਸ ਤਰ੍ਹਾਂ ਦੇ ਨਾਲ ਸਰ ਹੱਦ ਤੋਂ ਨਸ਼ਾ ਆ ਰਿਹਾ ਹੈ ਕਹਿ ਸਕਦੇ ਆ ਕਿ ਟ੍ਰਾਂਸਫਰ ਤਾਂ ਹੋ ਰਿਹਾ ਹੈ ਹੋ ਸਕਦਾ ਇਸ ਤੋਂ ਪਹਿਲਾਂ ਵੀ ਹੋ ਗਿਆ ਹੋਵੇ ਬਿਲਕੁਲ ਇਹ ਚੱਲ ਰਿਹਾ ਘੱਟੋ ਘੱਟ ਫਾਜ਼ਿਲਕਾ ਡਿਸਟ੍ਰਿਕਟ ਦੇ ਵਿੱਚ ਜੇ ਅੰਦਾਜ਼ਾ 1 ਸਾਲ ਦਾ ਲਾਈਏ ਤਾਂ ਸਾਡੇ ਹੁਣ ਤੱਕ ਫਾਜ਼ਿਲਕਾ ਡਿਸਟ੍ਰਿਕਟ ਦੇ ਵਿੱਚ 106 ਕਿਲੋ ਰਿਕਵਰੀ ਪਹਿਲਾਂ ਹੋ ਚੁੱਕੀ ਆ ਹਾਂਜੀ 1 ਸਾਲ ਦੇ ਵਿੱਚ ਇਹ ਹੋਣ ਵਾਲੀ ਕਰੀਬ 37 ਕਿਲੋ ਪਾ ਕੇ 143 ਕਿਲੋ ਰਿਕਵਰੀ ਹੈ ਜਿਹੜੀ ਇਕੱਲੇ ਡਿਸਟ੍ਰਿਕਟ ਫਾਜ਼ਿਲਕਾ ਦੇ ਵਿੱਚ ਜਿਹੜੀ ਹੀਰੋਇਨ ਦੀ ਹੋ ਚੁੱਕੀ ਆ ਡੈਫੀਨੇਟਲੀ ਜੇ ਆ ਰਿਹਾ ਬਾਹਰੋਂ ਤੇ ਤਾਂ ਹੀ ਰਿਕਵਰੀ ਹੋ ਰਹੀ ਹੈ ਹੈਂ ਲੰਦੇ ਵੀ ਹੋਣਗੇ ਡੈਫੀਨੇਟਲੀ ਆ ਇਹ ਕੋਈ ਇਹ ਡਿਨਾਈ ਨਹੀਂ ਕਰਦੇ ਅਸੀਂ ਪਰ ਪੁਲਿਸ ਬਹੁਤ ਸਤਰਕ ਆ ਇੱਥੇ ਸਭ ਤੋਂ ਵੱਡੀ ਤੇ ਸਭ ਤੋਂ ਵਧੀਆ ਰਿਕਵਰੀਆਂ ਜਿਹੜੀਆਂ ਉਹ ਸਾਡੇ ਫਾਜ਼ਿਲਕਾ ਜ਼ਿਲ੍ਹੇ ਸਮਨਾ ਮੈਕਸਿਮਮ ਹੋਈ ਹੈ ਇਸ ਟ੍ਰਾਂਸਿਟ ਵਰਚੁਅਲੀ ਇਟ ਹੈਸ ਟਰਨਡ ਇਨਟੂ ਅ ਟ੍ਰਾਂਸਿਟ ਰੂਟ ਨਾ ਸਰ ਜਿਉਂ ਜਿਉਂ ਉਧਰ ਤਰਨਤਾਰਨ ਅੰਮ੍ਰਿਤਸਰ ਬਾਰਡਰ ਦੇ ਜਿਵੇਂ ਜਿਵੇਂ ਸਖਤੀ ਹੁੰਦੀ ਆ ਉਹ ਸਖਤੀ ਨੂੰ ਦੇਖਦੇ ਹੋਏ ਜਿਹੜੀ ਡਰੋਨ ਐਕਟੀਵਿਟੀ ਆ ਸਖਤੀ ਵਾਲੇ ਏਰੀਏ ਤੋਂ ਜਿੱਧਰ ਥੋੜ੍ਹੀ ਜਿਹੀ ਢਿੱਲ ਹੁੰਦੀ ਆ ਉਧਰ ਨੂੰ ਚਲੇ ਜਾਂਦੇ ਨੇ ਜਿਵੇਂ ਹੁਣ ਪੰਜਾਬ ਦੇ ਵਿੱਚ ਕਾਫੀ ਸਖਤੀ ਆ ਫੋਰ ਦੈਟ ਰੀਜ਼ਨਸ ਇਹ ਗੰਗਾਨਗਰ ਸਾਈਡ ਰਾਜਸਥਾਨ ਨੂੰ ਸ਼ਿਫਟ ਹੋ ਗਈ ਆ ਪਾਕਿਸਤਾਨ ਦੇ ਬੰਦੇ ਜਿਹੜੇ ਪੰਜਾਬ ਦੇ ਬੰਦੇ ਤਰਨ ਤਾਰਨ ਦੇ ਬੰਦੇ ਉੱਥੇ ਨੇੜੇ ਰਹਿੰਦੇ ਹੋਏ ਜੇ ਉੱਥੇ ਪੋਸੀਬਲ ਹੋਵੇ ਜਾਂ ਫਿਰੋਜ਼ਪੁਰ ਦੇ ਵਿੱਚ ਪੋਸੀਬਲ ਹੋਵੇ ਤੇ ਇੰਨੀ ਦੂਰੋਂ ਕੌਣ ਲੈਣ ਜਾ ਇਹਨਾਂ ਦੀ ਦੋ ਕੁ ਲੜਕਿਆਂ ਦੀ ਹੈਗੀ ਆ ਕਰੀਬ 25 ਤੋਂ 27 ਸਾਲ ਦੋ ਕੁ ਲੜਕਿਆਂ ਦੀ ਹੈਗੀ ਆ ਕਰੀਬ 30-32-35 ਇਹ ਮੈਰਿਡ ਹੈ ਜਾਂ ਅਨਮੈਰਿਡ ਦੋ ਮੈਰਿਡ ਹੈ ਦੋ ਮੈਰਿਡ ਨੇ ਉਹ ਖੁਲੀ ਤੇ ਬਾਕੀ ਇਹ ਮੈਂ ਦੱਸਿਆ ਨਹੀਂ ਵੀ ਇਹ ਧੰਦੇ ਦੇ ਵਿੱਚ ਕਿਉਂ ਆਏ ਬੇਰੁਜ਼ਗਾਰੀ ਸੀ ਜਾਂ ਕੋਈ ਪੁੱਛ ਲੱਗੇ ਆ ਸੀ ਇਨਵੈਸਟੀਗੇਸ਼ਨ ਕਰ ਰਹੇ ਆ ਸਰ ਇਸ ਤਰ੍ਹਾਂ ਇਹਨਾਂ ਨੂੰ ਲਾਲਚ ਹੁੰਦਾ ਕਿ ਏਰੀਆ ਨੂੰ ਇਹਨਾਂ ਨੇ ਪੈਸੇ ਲੈ ਲੈਣੇ ਨੇ 1 ਲੱਖ ਰੁਪਏ ਕਿਲੋ ਮਗਰ ਲੈ ਲੈਣਾ ਐਡੀ ਵੱਡੀ ਇਹਨਾਂ ਨੂੰ ਹੈਗਾ ਤੇ ਉਸ ਤਰੀਕੇ ਨਾਲ ਇੱਕ ਮਨੀ ਮੇਕਿੰਗ ਸਿਸਟਮ ਹੀ ਆ ਸਰ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਕਿ ਫਾਜ਼ਿਲਕਾ ਪੁਲਿਸ ਨੇ ਕਾਫੀ ਵੱਡੀਆਂ ਰਿਕਵਰੀਆਂ ਕੀਤੀਆਂ ਸੀ ਇਹ ਸਟਾਫ ਵੀ ਤੁਹਾਡਾ ਕੰਮ ਕਰ ਰਿਹਾ ਹੈ
ਇੰਨੀ ਵੱਡੀ ਰਿਕਵਰੀ ਕਰਨ ਦੇ ਬਦਲੇ ਕਿੰਨੇ ਅਫਸਰ ਜਿਹੜੇ ਤੁਸੀਂ ਤਰੱਕੀ ਦਿੱਤੀ ਕਿੰਨੇ ਅਫਸਰਾਂ ਨੂੰ? ਉਸੇ ਰਿਕਮੈਂਡੇਸ਼ਨਾਂ ਕੀਤੀਆਂ ਵੀ ਆ ਜਿਸ ਤਰ੍ਹਾਂ ਦੀ ਜਿਹਦੇ ਜਿਹਦਾ ਵੀ ਜੋ ਜੋ ਜਿਹਦਾ ਜੋ ਹੱਕ ਬਣੇਗਾ ਉਹਦਾ ਹੱਕ ਉਹਨੂੰ ਦਵਾਇਆ ਜਾਵੇਗਾ। ਇਟ ਇਜ਼ ਆਲਰੇਡੀ ਇਨ ਪ੍ਰੋਸੈਸ, ਰਿਕਮੈਂਡੇਸ਼ਨ ਹੋਈ ਵੀ ਆ। ਡੈਫੀਨੇਟਲੀ ਜਿਹੜੇ ਅਧਿਕਾਰੀ ਜਿਹੜੇ ਕਰਮਚਾਰੀ ਬਹੁਤ ਡੈਡੀਕੇਟਡਲੀ ਕੰਮ ਕਰਨਗੇ, ਸਪਿਰਿਟ ਨਾਲ ਕੰਮ ਕਰਨਗੇ, ਉਹਨਾਂ ਦਾ ਜਿਹੜਾ ਉਹਨਾਂ ਨੂੰ ਡੈਫੀਨੇਟਲੀ ਆ ਜਿਹੜੀ ਉਹ ਵਧੀਆ ਤਰੀਕੇ ਨਾਲ ਥੋੜ੍ਹਾ ਜਿਹਾ ਵੱਧ ਇਨਾਮ ਦੇ ਉਹਨਾਂ ਨੂੰ ਮੋਟੀਵੇਸ਼ਨ ਵੀ ਦਿੱਤਾ ਜਾਵੇਗਾ। ਜਿਹੜੇ ਠੀਕ ਕਰਦੇ ਨੇ ਉਹਨਾਂ ਨੂੰ ਗਾਂਹ ਵਾਸਤੇ ਇਨਕਰੇਜ ਕਰਨ ਲਈ ਉਹਨਾਂ ਨੂੰ ਵੀ ਮੋਟੀਵੇਟ ਕੀਤਾ ਜਾਵੇਗਾ, ਉਹਨਾਂ ਨੂੰ ਵੀ ਇਨਾਮ ਦਿੱਤਾ ਜਾਵੇਗਾ ਜਿਸ ਤਰ੍ਹਾਂ ਦੇ। ਠੀਕ ਹੈ न्यूज चैनल देखने वाले सभी दर्शकों से हम अपील करते हैं कि एबीएन न्यूज चैनल पर ऐसी लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।